ਬਾਈ ਜੀ ਕਿੰਨੇ ਬੱਚੇ ਨੇ ਆਪਣੇ ਇਹ ਸੂਰੀ ਨੇ ਦਿੱਤੇ ਨੇ? ਬਾਈ ਜੀ 9 ਦਿੱਤੇ ਇਹਨਾਂ ਨੇ। 9 ਬੱਚੇ, ਠੀਕ ਹੈ ਜੀ। ਤੇ ਸਾਰੇ ਤੰਦਰੁਸਤ ਨੇ ਜਾਂ ਮਤਲਬ ਕਿ ਆਹ ਜਿਹੜੇ ਦੋ ਸਾਈਡ ਤੇ ਆਪਾਂ ਇਹ ਬਾਈ ਜੀ ਇੱਕ ਤਾਂ ਤੰਦਰੁਸਤ ਆ, ਇੱਕ ਥੋੜਾ ਜਿਹਾ ਕਮਜ਼ੋਰ ਆ ਜੀ। ਆਹ ਥੋੜਾ ਜਿਹਾ ਕਮਜ਼ੋਰ ਹੋ ਗਿਆ ਨਾ ਜੀ? ਹਾਂਜੀ ਠੀਕ ਹੈ। ਬਾਕੀ 7 ਨੇ ਜੀ, ਉਹ ਕਿਵੇਂ ਨੇ? 8-10 ਠੀਕ ਆ ਜੀ, ਉਹ ਠੀਕ ਨੇ। ਹੁੰਡੇ ਜਣੇ ਕਰਨਗੇ ਵੀ ਹਾਰ ਵਾਲਿਆਂ ਦੀ ਰੀਸ। ਠੀਕ ਆ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਇਹ ਮਤਲਬ ਸੂਈ ਨੂੰ? ਇਹਨਾਂ ਨੂੰ ਘੰਟਾ ਹੋ ਗਿਆ ਜੀ। ਘੰਟਾ ਕੁ ਹੋ ਗਿਆ, ਠੀਕ ਹੈ ਜੀ। ਕਿ ਤੁਸੀਂ ਹੁਣ ਮਤਲਬ ਇਹਨਾਂ ਦੇ ਕੋਈ ਟੀਕਾ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਹਜੇ ਲਾਈ ਹੈ ਜਾਂ ਮਤਲਬ ਕੋਈ? ਹਾਂ ਜੀ, ਸਾਡੇ ਕੁਛ ਨਹੀਂ ਲਾਉਣਾ ਮਹੀਨਾ ਇਹਨਾਂ ਨੂੰ ਵੀ ਇਹਨਾਂ ਨੂੰ ਦੁੱਧ ਹੀ ਪਿਆਉਣਾ ਜੀ ਬਸ। ਇਹ ਦੁੱਧ ਨਾਲ ਵਾਲੇ ਬੱਚੇ ਫੜ ਨਹੀਂ ਰਹੇ, ਇਹਨਾਂ ਨੂੰ ਦੁੱਧ ਫੜਾ ਰਿਹਾ ਜੀ ਮੈਂ। ਠੀਕ ਹੈ। ਇਹ ਮਤਲਬ ਇੰਨੀ ਕਿ ਸੰਭਾਲ ਕਰਨੀ ਜ਼ਰੂਰੀ ਹੈ ਜਾਂ ਵੀ ਇਹ? ਹਾਂ ਜੀ, ਇਹਨਾਂ ਦਾ ਜਦੋਂ ਜਨਮ ਲੈ ਲਿਆ ਇਹਨਾਂ ਨੇ, ਹਾਂਜੀ ਬਸ ਇਹਨਾਂ ਦਾ ਮੂੰਹ ਸਾਫ਼ ਕਰਨਾ ਜੀ, ਹਾਂਜੀ। ਸਾਫ਼ ਕਰਨੇ ਹਾਂਜੀ ਹਾਂ, ਤੇ ਇਹਨਾਂ ਨੂੰ ਦੁੱਧ ਪਿਲਾਉਣਾ ਇਹ ਉਸ ਟਾਈਮ ਜ਼ਰੂਰੀ ਹੈ? ਜ਼ਰੂਰੀ ਹੈ। ਠੀਕ ਹੈ ਜੀ। ਤੇ ਇੱਕ ਆਪਣੀ ਇੱਧਰ ਸੂਰੀ ਹੈ ਜੀ, ਇਹਦੇ ਦੋ ਬੱਚੇ ਨੇ। ਅੱਛਾ, ਇਹਦਾ ਬੱਚੇ ਮੈਨੂੰ ਹੁਣ ਡਰ ਲੱਗਦੇ ਨੇ ਜੀ ਕਾਫੀ। ਹਾਂ ਜੀ, ਇਹ ਬੱਚੇ ਠੀਕ ਆ ਜੀ, ਦੋ ਬੱਚੇ ਵਧੀਆ ਨੇ। ਕਿੰਨੇ ਕਿੰਨੇ ਚਿਰ ਦੇ ਨੇ ਜੀ ਬੱਚੇ ਇਹ ਆਪਣੇ? ਇਹ ਜੀ ਅੱਜ 24 ਦਿਨਾਂ ਦੇ ਹੋ ਗਏ। 24 ਦਿਨਾਂ ਦੇ ਹੋ ਗਏ ਜੀ, ਠੀਕ ਹੈ। ਇੱਕ ਆਪਣੇ ਇੱਧਰ ਆਹ ਬੱਚੇ ਨੇ ਜੀ? ਹਾਂ ਜੀ, ਇਹ 2 ਮਹੀਨੇ ਦੇ ਹੋ ਗਏ ਜੀ। ਇਹ 2-2 ਮਹੀਨੇ ਦੇ ਬੱਚੇ ਨੇ ਜੀ? ਹਾਂ ਜੀ, ਠੀਕ ਹੈ ਜੀ। ਹੋਰ ਆਪਣੇ ਕੋਲ ਪਰਲੇ ਪਾਸੇ ਨੇ ਜੀ ਉਹ ਸੂਰੀਆਂ ਨੇ ਜੀ ਆਪਣੇ ਕੋਲ 2-2 ਮਹੀਨੇ ਕੱਪਣਾ। ਠੀਕ ਹੈ ਜੀ। 2 ਸੂਰੀਆਂ ਨੇ। ਇਹ ਆਪਣੇ ਕੋਲ 2 ਸੂਰੀਆਂ ਨੇ ਜੀ? 2-2 ਮਹੀਨੇ ਕੱਪਣਾ। ਅੱਛਾ, ਇਹ ਗੱਭਣਾ ਨੇ ਜੀ ਇਸ ਟਾਈਮ? ਹਾਂ ਜੀ। ਠੀਕ ਹੈ ਜੀ। ਕਿੰਨਾ ਕਿੰਨਾ ਟਾਈਮ ਰਹਿ ਗਿਆ ਜੀ ਇਹਨਾਂ ਦਾ ਸੂਣ ਦਾ? ਇਹਨਾਂ ਦੇ ਪੌਣੇ 2 ਮਹੀਨੇ ਰਹਿ ਗਏ ਜੀ। ਪੌਣੇ 2 ਮਹੀਨੇ ਰਹਿ ਗਏ ਜੀ, ਠੀਕ ਆ। ਤੇ ਇਹ ਫਿਰ ਹੁਣ ਐ ਦੋਨੇ ਇਕੱਠੀਆਂ ਨੇ ਜੀ, ਮਤਲਬ ਕੋਈ ਇਹਨਾਂ ਦਾ ਕੋਈ ਚੱਕਰ ਨਹੀਂ ਫਿਰ ਵੀ ਐ? ਨਹੀਂ ਚੱਕਰ ਹੈਗਾ ਜੀ, ਇਹਨਾਂ ਨੂੰ ਮਹੀਨੇ ਦੇ ਲੱਗ ਕਰਾਂਗੇ। ਜਦੋਂ 1 ਮਹੀਨਾ ਸੂਣ ਚ ਰਹਿ ਗਿਆ ਜੀ, ਹਾਂ ਜੀ, ਉਦੋਂ ਇਹਨਾਂ ਨੂੰ ਅਲੱਗ-ਅਲੱਗ ਕਰਨਾ ਪਊ? ਹਾਂ। ਠੀਕ ਹੈ। ਤੇ ਇਹਨਾਂ ਦਾ ਖਾਣ ਪਾਣ ਦਾ ਕਿਵੇਂ ਜੀ ਹੈ ਹੁਣ ਇਸ ਟਾਈਮ? ਕੀ ਹੈਗਾ ਵੀ ਕੀ ਪਾਉਂਦੇ ਹੋ ਤੁਸੀਂ ਜਿਹੜੀ ਮੇਨ ਚੀਜ਼ ਇਹਨਾਂ ਨੂੰ ਖਾਣ ਨੂੰ? ਇਹਨਾਂ ਨੂੰ ਜੀ 1 ਕਿਲੋ ਫੀਡ ਪਾਉਂਦੇ ਅਸੀਂ। ਠੀਕ ਹੈ ਜੀ। 24 ਘੰਟੇ 24 ਘੰਟੇ ਦੇ ਵਿੱਚ 1 ਕਿਲੋ ਫੀਡ ਪਾਉਂਦੇ ਹੋ? ਤੇ ਉਹਦੇ ਨਾਲ ਜੀ? ਉਹਦੇ ਨਾਲ ਅਸੀਂ ਕੋਈ ਫਲ ਫਰੂਟ ਪਾ ਦਿੰਦੇ ਹਾਂ, ਜਿਵੇਂ ਮੂਲੀ ਹੋ ਗਈ, ਹਾਂਜੀ ਹਾਂ, ਗੋਭੀ ਹੋ ਗਈ। ਹਾਂਜੀ। ਤੇ ਸਾਨੂੰ ਰੇਟ ਦਾ ਕੋਈ ਚੱਕਰ ਨਹੀਂ, ਠੀਕ ਹੈ ਜੀ। ਚਾਹੇ 5 ਰੁਪਏ ਕਿਲੋ ਮਿਲੇ, ਚਾਹੇ 10 ਰੁਪਏ ਕਿਲੋ ਮਿਲੇ। ਮਤਲਬ ਕਿ ਉਹ ਤੁਸੀਂ ਸਬਜ਼ੀ ਵਗੈਰਾ ਇਹਨਾਂ ਨੂੰ ਪਾਉਂਦੇ ਹੋ ਨਾਲ ਦੀ ਨਾਲ? ਹਾਂਜੀ ਹਾਂਜੀ ਫੀਡ ਦੇ ਨਾਲ ਨਾਲ ਸਬਜ਼ੀ ਵੀ ਪਾਉਂਦੇ ਹੋ? ਹਾਂਜੀ ਮੈਂ ਕੱਲੀ ਫੀਡ ਤੇ ਨਹੀਂ ਹੈਗੇ, ਹਾਂਜੀ। ਨਾਲ ਸਬਜ਼ੀ ਵੀ ਪਾਉਂਦੇ ਹੋ? ਠੀਕ ਹੈ ਜੀ। ਆਹ ਸੂਰੀ ਨੂੰ ਅਸੀਂ 2 ਮਹੀਨੇ ਹਾਂਜੀ ਹੋ ਗਏ ਜੀ, ਪੌਣੇ 2 ਮਹੀਨੇ ਘੱਟੋ ਘੱਟ ਹਾਂਜੀ, ਕੱਲੀ ਫੀਡ ਹੀ ਪਾਉਣੀ। ਠੀਕ ਹੈ। ਇਹ ਜ਼ਰੂਰੀ ਹੈ ਜੀ ਫੀਡ ਪਾਉਣੀ ਮਤਲਬ ਕਿ? ਹਾਂਜੀ, ਜਦੋਂ 2 ਮਹੀਨੇ ਦੀ ਸੂਰੀ ਸੌਰ ਗਈ, ਹਾਂਜੀ ਹਾਂ, ਉਦੋਂ 2 ਮਹੀਨੇ ਨੂੰ ਕੁਛ ਨਾ ਪਾਓ, ਚਾਹੇ ਕੁਛ ਮਰਜ਼ੀ ਪਾਈ ਚਲੋ। ਮਤਲਬ ਜਦੋਂ ਸੌਰਨ ਤੋਂ 2 ਮਹੀਨੇ ਬਾਅਦ ਇਹਨੂੰ ਕੁਛ ਮਰਜ਼ੀ ਪਾਈ ਜਾਓ? ਹਾਂਜੀ, ਜਦੋਂ 2 ਮਹੀਨੇ ਪੌਣੇ 2 ਮਹੀਨੇ ਰਹਿ ਗਏ, ਇਹਨੂੰ ਕੱਲੀ ਫੀਡ ਪਾਓ। ਜਦੋਂ ਸੂਣ ਚ 2 ਮਹੀਨੇ ਰਹਿ ਗਏ ਉਦੋਂ ਸਿਰਫ ਕੱਲੀ ਫੀਡ ਪਾਉਣੀ ਆ? ਹਾਂਜੀ। ਠੀਕ ਹੈ ਜੀ। ਉਹਦੇ ਨਾਲ ਕੀ ਮਤਲਬ ਬੱਚਿਆਂ ਤੇ ਪੈਂਦਾ ਅਸਰ ਜਾਂ ਬੱਚਿਆਂ ਦੀ ਕੀ? ਗਰੋਥ ਦਾ ਫਰਕ ਪੈਂਦਾ ਜੀ, ਹਾਂ। ਬੱਚਿਆਂ ਦੀ ਜਾਨ ਪੈਂਦੀ ਆ, ਹਾਂਜੀ ਹਾਂ। ਬੱਚਿਆਂ ਨੂੰ ਖੁਰਾਕ